ਗਾਇਸ ਕੀ ਕਰਦੇ ਆ ਅੱਜ ਸਾਰੇ? ਸੋ ਅੱਜ ਆਪਾਂ ਗੱਲ ਕਰਾਂਗੇ ਓਬਵੀਅਸਲੀ ਨਵਾਂ ਵੀਕ ਆ। ਸੋ ਇਹ ਵੀਕ ਜਿਹੜਾ ਆ ਮੇਨਲੀ ਵੀ ਗੋਇੰਗ ਟੂ ਟਾਰਗੇਟ ਮੇਨ ਅਰਨਿੰਗਸ ਸ਼ੁਰੂ ਹੋ ਜਾਣੀ ਹੈ ਇਸ ਵੀਕ ਐਵਰੀ ਅਕਤੂਬਰ ਤੇ ਅਰਨਿੰਗਸ ਕਾਫੀ ਜ਼ਿਆਦਾ ਜਿੱਦਾਂ ਮੈਂ ਤੁਹਾਨੂੰ ਸਵੇਰੇ ਵੀਡੀਓ ਬਣਾ ਕੇ ਅਪਲੋਡ ਕਰ ਦਿੱਤੀ ਸੀਗੀ ਬਟ ਦੈਨ ਅਗੇਨ ਮੈਂ ਰਿਪੀਟ ਕਰ ਦਿੰਦਾ ਦੁਬਾਰਾ ਜਿਹੜੀਆਂ ਇਸ ਵੀਕ ਦੀਆਂ ਅਰਨਿੰਗਸ ਆ ਅਕਤੂਬਰ 17 ਅੱਜ ਮੰਡੇ ਅੱਜ ਬੈਂਕ ਆਫ ਅਮਰੀਕਾ ਦੀ ਅਰਨਿੰਗਸ ਆਉਣ ਵਾਲੀਆਂ ਹੁਣ ਥੋੜੇ ਦੇਰ ਦੇ ਵਿੱਚ ਮੇਰੇ ਖਿਆਲ ਨਾਲ ਸ਼ਾਇਦ ਆ ਨਾ ਗਈਆਂ ਹੁਣ ਚਾਰਲਸ ਸ਼ਵੈਬ ਐਂਡ ਬੈਂਕ ਆਫ ਨਿਊਯਾਰਕ ਉਹਨਾਂ ਦੀ ਅਰਨਿੰਗਸ ਆ ਕੱਲ ਨੂੰ ਟਿਊਜ਼ਡੇ ਜੌਨਸਨ ਐਂਡ ਜੌਨਸਨ ਲੋਕਹੀਡ ਮਾਰਟਿਨ ਯੂਨਾਈਟਿਡ 에ਅਰਲਾਈਨਸ ਗੋਲਡਮੈਨ ਸੈਸ਼ ਐਂਡ ਨੈਟਫਲਿਕਸ ਦੀਆਂ ਅਰਨਿੰਗਸ ਆ ਸੋ ਜਿਹੜੀਆਂ ਇੰਪੋਰਟੈਂਟ ਅਰਨਿੰਗਸ ਆ ਨੈਟਫਲਿਕਸ ਦੀਆਂ ਕੱਲ ਨੂੰ ਸੋ ਵੀ ਗੋ ਓਵਰ ਸਮ ਨੈਟਫਲਿਕਸ ਅਰਨਿੰਗ ਕਿਉਂਕਿ ਨੈਟਫਲਿਕਸ ਦੀ ਜਿਹੜੀ ਇਸ ਵਾਰ ਦੀ ਐਨਲਿਸਟ ਰਿਪੋਰਟ ਆ ਉਹਦੇ ਮੁਤਾਬਕ ਦੇ ਲੁਕਿੰਗ ਅਰਾਊਂਡ 7.85 ਬਿਲੀਅਨ ਰੈਵਨਿਊ ਤੇ ਉਹਦਾ ਅਰਨਿੰਗਸ ਪਰ ਸ਼ੇਅਰ ਜਿਹੜਾ ਹੋਊਗਾ $2.17 ਹੋਊਗਾ ਜਿੱਦਾਂ ਆਪਾਂ ਨੂੰ ਪਤਾ ਕਿ ਲਾਸਟ ਥੋੜੇ ਅਰਨਿੰਗਸ ਤੋਂ ਈਵਨ ਦੋ ਨੈਟਫਲਿਕਸ ਹੈਜ਼ ਡਨ ਵੈਲ ਪਰ ਉਹਨਾਂ ਦੀ ਸਬਸਕ੍ਰਾਈਬਰ ਲੋਸਟ ਹੋਣ ਦੇ ਨਾਲ ਨੈਟਫਲਿਕਸ ਕਾਫੀ ਸਫਰ ਕੀਤਾ ਨੈਟਫਲਿਕਸ ਦਾ ਸਟਾਕ ਬਹੁਤ ਕ੍ਰੈਸ਼ ਹੋਇਆ ਸੋ ਇਸ ਵਾਰ ਜਿਹੜਾ ਨੈਟਫਲਿਕਸ ਦਾ ਪੋਟੈਂਸ਼ੀਅਲ ਆ ਉਹ ਡਿਫਰੈਂਟ ਆ ਦ ਬਿਗ ਰੀਜ਼ਨ ਇਜ਼ ਨੈਟਫਲਿਕਸ ਵਾਲਿਆਂ ਨੇ ਜਿਹੜੀ ਨਵਾਂ ਪੈਕੇਜ ਲਾਂਚ ਕਰਨਾ ਆ ਐਡ ਰੈਵਨਿਊ ਵਾਲਾ ਤੇ ਉਹਦੇ ਚ ਉਹ $699 ਚਾਰਜ ਕਰਨਗੇ ਮਹੀਨੇ ਦਾ ਪਰ ਉਹਦੇ ਨਾਲ ਫਿਰ ਜਿੰਨੀ ਵੀ ਤੁਸੀਂ ਚੀਜ਼ਾਂ ਦੇਖਣੀਆਂ ਉਹਨਾਂ ਦੀਆਂ ਉਹਦੇ ਚ ਐਡਸ ਆਉਗੀਆਂ ਸੋ ਸਾਰਿਆਂ ਨੂੰ ਵੱਡੀ ਚੀਜ਼ ਜਿਹੜੀ ਇੱਥੇ ਇਹ ਆ ਕਿ ਇਟ ਕੈਨ ਅਟਰੈਕਟ ਮੋਰ ਸਬਸਕ੍ਰਾਈਬਰਸ ਟੂ ਨੈਟਫਲਿਕਸ ਕਿਉਂਕਿ ਇੱਕ ਸਸਤਾ ਪੈਕੇਜ ਆ ਦੂਜਾ ਇਟ ਕੈਨ ਓਪਨ ਅ ਬਿਗ ਰੈਵਨਿਊ ਡੋਰਸ ਫॉर ਨੈਟਫਲਿਕਸ ਨੈਟਫਲਿਕਸ ਜਿਹੜਾ ਸਾਰਿਆਂ ਨੂੰ ਵੱਡਾ ਮੀਡੀਆ ਚੈਨਲ ਆ ਸਾਰਿਆਂ ਨੂੰ ਵੱਡਾ ਡਿਜੀਟਲ ਚੈਨਲ ਆ ਵਰਲਡ ਦਾ ਬੇਸਿਕਲੀ ਜਦੋਂ ਇਹਨਾਂ ਨੇ ਐਡਸ ਦੇ ਲਈ ਆਪਣਾ ਖੋਲਣਾ ਡੋਰ ਖੋਲੀ ਆ ਬਹੁਤ ਵੱਡੀਆਂ ਕੰਪਨੀਆਂ ਦੇ ਵਿਲ ਪੇ ਪ੍ਰੀਮੀਅਮ ਪ੍ਰਾਈਸਿਸ ਟੂ ਅਪੀਅਰ ਔਨ ਦ ਨੈਟਫਲਿਕਸ ਵੀਡੀਓਜ਼ ਸੋ ਨੈਟਫਲਿਕਸ ਵਿਲ ਮੇਕ ਇਟ lot better in coming years lot bigger revenue as well ਤੇ ਉਹਦੇ ਨਾਲ ਜਿਹੜੇ ਇਹਨਾਂ ਦੇ ਸਬਸਕ੍ਰਾਈਬਰ ਤਾਂ ਵਧੂਗੇ ਪਰ ਇਟ ਕੈਨ ਲੂਜ਼ ਸਮ ਸਬਸਕ੍ਰਾਈਬਰਸ ਐਸ ਵੈਲ ਪਰ ਅਕੋਰਡਿੰਗ ਟੂ what market analysts are believing in ਕਿ ਨੈਟਫਲਿਕਸ ਦੇ ਜਿਹੜੇ ਸਬਸਕ੍ਰਾਈਬਰ ਲੂਜ਼ ਹੋਊਗੇ ਉਹ ਯੂ ਕੈਨ ਸਟਿਲ ਪੇ ਫॉर ਐਕਸਪੈਂਸਿਵ ਪੈਕੇਜ ਨਾਟ ਟੂ ਸੀ ਦ ਐਡਵਰਟਾਈਜ਼ਮੈਂਟ ਸੋ ਜਿਹੜਾ ਜਿਹੜੇ ਲੂਜ਼ ਹੋ ਗਏ ਸਬਸਕ੍ਰਾਈਬਰਸ ਉਹ ਗੇਨ ਹੋਣ ਦੇ ਨਾਲੋਂ ਘੱਟ ਹੋਣਗੇ ਸੋ ਇਸ ਕਰਕੇ ਗੇਨ ਸਬਸਕ੍ਰਾਈਬਰ ਜਿਹੜੇ ਜ਼ਿਆਦਾ ਹੋਣਗੇ ਨੈਟਫਲਿਕਸ ਤੇ ਸੋ ਵਿਚ ਵਨ ਵਿਲ ਬੀ ਰੀਅਲੀ ਲੁਕਿੰਗ ਫਾਰਵਰਡ ਦਿਸ ਟੁਮਾਰੋਜ਼ ਅਰਨਿੰਗਸ ਫॉर ਨੈਟਫਲਿਕਸ ਯਾ ਤੇ ਉਸ ਤੋਂ ਇਲਾਵਾ ਵੈਡਨਸਡੇ ਜਿਹੜੀਆਂ ਅਰਨਿੰਗਸ ਆ ਟੈਸਲਾ ਆ ਪ੍ਰੋਕਟਰ ਐਂਡ ਗੈਂਬਲ ਆ ਐਬਟ ਲੈਬੋਰਟਰੀਜ਼ ਆ ਟਰੈਵਲਰਸ ਕੰਪਨੀਜ਼ ਆ ਲਾਸ ਵੇਗਸ ਸੈਂਡਸ ਆ ਕੱਲ ਨੂੰ ਤੇ ਆਈਬੀਐਮ ਵੀ ਆ ਸੌਰੀ ਨਾਟ ਕੱਲ ਨੂੰ ਵੈਡਨਸਡੇ 19th ਅਕਤੂਬਰ ਸੋ ਵੈਡਨਸਡੇ ਜਿਹੜੀ ਸਾਰਿਆਂ ਨੂੰ ਵੱਡੀਆਂ ਅਰਨਿੰਗਸ ਆ ਜਿਹੜੀਆਂ ਟੈਸਲਾ ਦੀਆਂ ਆ ਵੀ ਆਲਰੇਡੀ ਨੋ ਟੈਸਲਾ ਦਾ ਸਟਾਕ ਜਿਹੜਾ ਆ ਇਟਸ ਬੀਨ ਡਾਊਨ ਓਵਰ 20% ਲਾਸਟ 7 ਦਿਨਾਂ ਦੇ ਵਿੱਚ ਕਿਉਂਕਿ ਇਹਨਾਂ ਦਾ ਥੋੜਾ ਜਿਹਾ ਜਿਹੜਾ ਡਿਸਪਾਇੰਟ ਕੀਤਾ ਸੀਗਾ ਡਿਲੀਵਰੀ ਟਾਰਗੇਟ ਪਰ ਆਮ ਨਾਟ ਵਰਿੰਗ ਅਬਾਊਟ ਟੈਸਲਾ ਸਾਈਡ ਕਿਉਂਕਿ ਬਹੁਤ ਸਾਰੀਆਂ ਆਲ ਓਵਰ ਦ ਵਰਲਡ ਕੰਪਨੀਆਂ ਸਾਰੀਆਂ ਸਟਰਗਲ ਕਰ ਰਹੀਆਂ ਡਿਲੀਵਰੀ ਟਾਰਗੇਟਸ ਮੀਟ ਕਰਨ ਦੇ ਲਈ ਪਰ ਟੈਸਲਾ ਇੱਕ ਇਦਾਂ ਦੀ ਕੰਪਨੀ ਹੈ ਜਿਹੜੀ ਐਕਚੁਅਲੀ ਫੁਲਫਿਲਿੰਗ ਇਟਸ ਮੋਸਟ ਆਫ ਦ ਪ੍ਰੋਮਿਸਡ ਆਰਡਰਸ ਜਿਹੜੇ ਆ ਸੋ ਜਿਹੜਾ ਇਹਨਾਂ ਦਾ ਵੇਟਿੰਗ ਟਾਈਮ ਆ ਬਹੁਤ ਵੱਡਾ ਨਹੀਂ ਹੈਗਾ ਟੈਸਲਾ ਦਾ ਦੂਜਾ ਜਿਹੜਾ ਇਹਨਾਂ ਦਾ ਟਾਰਗੇਟ ਮੈਚਿੰਗ ਆ ਇਟਸ ਨਾਟ ਵੈਰੀ ਫਾਰ ਕੁਆਟਰ 3 ਐਸ ਵੈਲ ਸੋ ਇਹਨਾਂ ਨੇ ਜਿੰਨੇ ਵੀ ਰੈਵਨਿਊ ਪ੍ਰੋਡਕਸ਼ਨ ਆ ਸਾਰੀ ਹਲੇ ਤੱਕ ਬੀਟ ਕੀਤੀ ਆ ਸੋ ਦੈਟਸ ਸਮਥਿੰਗ ਵੈਰੀ ਗੁੱਡ ਟੂ that's something very good to keep an eye on as well Tesla so ਇਹਦਾ ਟੈਸਲਾ ਦੀ ਹਿਸਟਰੀ ਵੀ ਆ ਸੋ ਜੇ ਟੈਸਲਾ ਜੇ ਕਦੀ ਵੀ ਪਹਿਲਾਂ ਰੈਕੋਰਡ ਹੈ ਟੈਸਲਾ ਦਾ ਜਿੰਨੀ ਵਾਰ ਵੀ ਟੈਸਲਾ 20% ਤੋਂ ਥੱਲੇ ਡ੍ਰੌਪ ਹੋਇਆ ਲਾਸਟ ਜਿੱਦਾਂ ਆਖਰੀ 7 ਦਿਨਾਂ ਦੇ ਵਿੱਚ ਅਰਨਿੰਗਸ ਹੋਣ ਤੋਂ ਪਹਿਲਾਂ ਇਹਦਾ ਜਿਹੜਾ ਐਵਰੇਜ ਗੇਨ ਰਿਹਾ ਆ ਉਸ ਡ੍ਰੌਪ ਤੋਂ ਬਾਅਦ ਇਸ 37% 84% ਐਂਡ 238% over the next 3 months
ਠੀਕ ਹੈ, ਅਗਲੇ 3 ਮਹੀਨਿਆਂ ਤੱਕ ਇਹਨੀ ਜਿਹੜੀ ਆ ਇਹਦਾ ਰਿਕਾਰਡ ਆ ਐਕਚੁਅਲੀ 3 ਮਹੀਨਿਆਂ ਤੋਂ 1 ਈਅਰ ਦਾ ਟਾਈਮ ਸਪੈਨ ਜਿਹੜਾ ਆ ਟੈਸਲਾ ਨੇ ਆਲਰੇਡੀ ਜਿਹੜੀ ਇਨਵੈਸਟਰਸ ਦੀ ਰਿਟਰਨ ਆ, ਸੋ ਇਸ ਕਰਕੇ ਮੈਂ ਹਮੇਸ਼ਾ ਕਹਿੰਦਾ ਨਾ ਜਦੋਂ ਟੈਸਲਾ ਦਾ ਸਟਾਕ ਛੋਟਾ ਹੁੰਦਾ ਆ ਥੱਲੇ ਡਿੱਗਦਾ ਆ, ਦੇਰ ਇਜ਼ ਆਲਵੇਜ਼ ਐਨ ਓਪਰਚੁਨਿਟੀ ਟੂ ਬਾਈ ਟੈਸਲਾ ਸਟਿਲ। ਤੇ ਜਦੋਂ ਉੱਪਰ ਜਾਂਦਾ ਆ, ਯੂ ਗੈਟ ਟਾਰਗੇਟ 30 40%, you got targets 80%, 70%, you got target over 200% Tesla coming months। ਹੋਰ ਜਿਹੜੀ ਗੁੱਡ ਨਿਊਜ਼ ਹੈ ਟੈਸਲਾ ਦੇ ਜਿਹੜੇ ਸੈਮੀ ਆ, ਜਿਹੜੇ ਟਰੱਕ ਆ ਇਹਨਾਂ ਦੇ ਟੈਸਲਾ ਦੇ ਦੇ ਗੈਟ ਪੈਪਸੀਕੋ is gonna start getting deliveries in November or December this month, this year। ਸੋ ਉਹ ਬਹੁਤ ਵੱਡੀ ਐਕਚੁਅਲੀ ਖਬਰ ਹੈ ਨਿਊਜ਼ ਦੇ ਵਿੱਚ, ਕਿਉਂਕਿ ਟੈਸਲਾ ਨੇ ਬਹੁਤ ਦੇਰ ਹੋ ਗਈ ਆਪਣਾ ਕੋਈ ਨਵਾਂ ਪ੍ਰੋਡਕਟ ਲਾਂਚ ਨਹੀਂ ਕੀਤਾ, ਐਂਡ ਫੁਲਫਿਲਿੰਗ ਥੀਸ ਟੈਸਲਾ ਸੈਮੀ ਆਰਡਰਸ to big companies like PepsiCo is very good signal from Tesla as well, that they doing everything they can to create a production, build more trucks, bring more new products into their brochure as well। So ਇਹ ਜਿਹੜੀ ਟੈਸਲਾ ਦੀ ਅਰਨਿੰਗਸ ਆ ਦੇ ਵਿਲ ਬੀ ਰੀਅਲੀ ਗੁੱਡ, ਈਵਨ ਦੋ ਮੇਰਾ ਪ੍ਰਾਈਸ ਟਾਰਗੇਟ $200 ਸੀ। ਮੈਨੂੰ ਕਈਆਂ ਨੇ ਪੁੱਛਿਆ ਵੀ ਆ ਪਹਿਲਾਂ ਪਰ ਟੈਸਲਾ ਦਾ ਪ੍ਰਾਈਸ ਟਾਰਗੇਟ ਕੀ ਆ, ਮੈਂ ਆਲਵੇਜ਼ ਸਹੀ ਕਿ ਮੇਰਾ ਇਸ ਵਾਰ ਦਾ ਜਿਹੜਾ ਪ੍ਰਾਈਸ ਟਾਰਗੇਟ 200 ਆ। ਸੋ ਵਾਂਸ ਇਟ ਟੱਚਸ 200 ਅਰਾਊਂਡ 205 10 ਦੇ ਅਰਾਊਂਡ, ਆਈ ਡੋਨਟ ਨੋ ਵਾਟਸ ਦਾ ਕਰੰਟ ਪ੍ਰਾਈਸ ਟੁਡੇ, ਮੈਂ ਅੱਜ ਚੈੱਕ ਨਹੀਂ ਕੀਤੀਆਂ। ਸੋ ਆਈ ਵਿਲ ਬੀ ਬਾਇੰਗ ਟੈਸਲਾ ਐਂਡ ਆਈ ਵਿਲ ਬੀ picking as much as Tesla possible, that's the only thing। ਪਰ ਵੈਡਨਸਡੇ ਜਿਹੜੀ ਆ ਇਸ ਵਾਰ ਦੀ ਜਿਹੜੀ ਮੇਰੀ ਸਟ੍ਰੈਟਜੀ ਆ, a wait and watch strategy। I'm not gonna be like, other than Tesla, I'm not gonna be going all big in with any other companies। I will be watching them, how they perform, how their earnings are, because market has been quite badly affected with all the recession fears and all the war with Russia and Ukraine। So ਕਾਫੀ ਜ਼ਿਆਦਾ ਜਿਹੜੀ production ਆ ਬਹੁਤ ਸਾਰੀ ਕੰਪਨੀਆਂ ਦੀ ਹਿੱਟ ਹੋਈ ਆ। So this is why it's very important to watch what's happening in the market and then act। ਸੋ ਬਹੁਤ ਛੋਟਾ ਮਾਰਜਨ ਹੁੰਦਾ ਆ ਜਦੋਂ ਅਰਨਿੰਗਸ ਆਉਣੀਆਂ ਤੇ ਐਕਟ ਕਰਨਾ, ਬਟ I'm sure you can see that effect overnight and lasting till next day as well। So ਉਹ ਦੇਖਣਾ ਪੈਣਾ ਆ, so you have to be very careful। Thursday ਜਿਹੜੀਆਂ earnings ਆ, Philip Morris International ਆ, AT&T ਆ, Union Pacific ਆ, Dow Jones ਆ ਤੇ Tractor Supply ਆ। ਸੋ Tractor Supply ਬਹੁਤ ਵੱਡੀ ਕੰਪਨੀ ਆ, ਇਹਨਾਂ ਦੀਆਂ ਵੀ ਕਾਫੀ earnings ਨੂੰ ਦਾ ਬਹੁਤ ਫਰਕ ਪੈਂਦਾ ਹੁੰਦਾ। ਉਹ ਤੋਂ ਇਲਾਵਾ ਜਿਹੜਾ Friday ਆ, Verizon ਆ which is really good, and American Express and Barclays। ਬਾਰਕਲੇਜ਼ ਮੇਰੇ ਕੋਲ ਕਾਫੀ ਬਹੁਤ ਵੱਡਾ ਸਟਾਕ ਹੈ ਬਾਰਕਲੇਜ਼ ਦਾ। ਐਜ਼ ਆਈ ਟੋਲਡ ਯੂ ਗਾਇਜ਼, ਜਦੋਂ ਸਟਾਰਟ ਆਫ ਦ ਈਅਰ ਹੋਇਆ ਸੀ ਮੈਂ ਬਹੁਤ ਸਾਰੇ ਬੈਂਕਾਂ ਦੇ ਸਟਾਕ ਬਾਏ ਕੀਤੇ ਸੀ। ਸੋ ਜਿਹੜਾ ਬਾਰਕਲੇ ਦਾ ਸਟਾਕ ਆ, ਬੈਂਕਾਂ ਦਾ ਸਟਾਕ ਆ, ਮੇਰਾ ਆਲਵੇਜ਼ ਫੇਵਰੇਟ ਆ ਫॉर ਦਿਸ ਈਅਰ। ਐਂਡ ਜਿੱਦਾਂ ਮੈਂ ਤੁਹਾਨੂੰ ਸਟਾਰਟ ਹੋਣ ਦੇ ਈਅਰ ਦੇ ਵਿੱਚ ਦੱਸਿਆ ਸੀ ਕਿ ਇਹ ਸਾਲ ਬੈਂਕਾਂ ਦੇ ਸਟਾਕ ਦਾ ਸਾਲ ਹੋਊਗਾ, ਐਂਡ ਆਮ ਸਟਿਲ ਵੈਰੀ ਬੁਲਿਸ਼ ਅਬਾਊਟ ਇਟ, ਈਵਨ ਦੋ ਬੈਂਕਾਂ ਦੇ ਸਟਾਕ ਦੇ ਵਿੱਚ ਕਾਫੀ ਡਿਪ ਆਈ ਆ, ਐਂਡ ਆਈ ਹੈਵ ਬੌਟ ਮੋਰ ਡਿਪ। ਸਿੰਪਲ ਰੀਜ਼ਨ ਇਜ਼, ਜਿੰਨਾ ਤੁਸੀਂ ਦੇਖੋ ਕਿ ਇੰਟਰਸਟ ਦਾ ਫੀਅਰ ਆ, ਇੰਟਰਸਟ ਵੱਧ ਰਿਹਾ ਆ, ਇੰਟਰਸਟ ਰੇਟ ਦਾ ਵਧਣ ਦਾ ਫੀਅਰ ਜਿਹੜਾ ਮਾਰਕੀਟ ਦੇ ਵਿੱਚ, ਉਹਦੇ ਨਾਲ ਕੀ ਹੋ ਰਿਹਾ ਕਿ ਜਿਹੜੀ ਬਿਜ਼ਨਸਾਂ ਨੇ ਜਿਹੜਾ ਲੋਨ ਲੈਣਾ ਜਾਂ ਪਰਸਨਲ ਲੋਨ ਲੋਕੀ ਲੈਂਦੇ ਆ, ਜਾਂ ਜਿਹੜੇ ਮੌਰਗੇਜਾਂ ਦਿੰਦੇ ਆ, ਉਹਨਾਂ ਦੀਆਂ ਸਾਰੀਆਂ ਇੰਸਟਾਲਮੈਂਟਸ ਮਹਿੰਗੀਆਂ ਹੋ ਜਾਣੀਆਂ ਆ, ਹੋ ਰਹੀਆਂ, ਆਲਰੇਡੀ ਹੋ ਚੁੱਕੀਆਂ ਆ। ਠੀਕ ਹੈ, ਜਿਹੜੇ ਲੋਕੀ ਮੌਰਗੇਜ ਪੇ ਕਰਦੇ ਆ ਉਹਨਾਂ ਨੂੰ ਪਤਾ, ਦੇ ਆਲਰੇਡੀ ਫੀਲ ਦ ਇਫੈਕਟ ਆਫ ਇਨਕਰੀਜ਼ਡ ਮੌਰਗੇਜ ਪੇਮੈਂਟਸ ਮੰਥਲੀ। ਤੇ ਜਿਹਨਾਂ ਦੇ ਲੋਨਸ ਆ, ਜਿਹਨਾਂ ਦੇ ਟਰੈਕਰ ਲੋਨਸ ਹੁੰਦੇ ਆ, ਜਾਂ ਬਹੁਤ ਸਾਰੇ ਵੱਡੀਆਂ ਫਾਈਨੈਂਸ਼ੀਅਲ ਫਰਮਸ ਹੁੰਦੀਆਂ, ਬਿਜ਼ਨਸ ਫਰਮਸ ਹੁੰਦੀਆਂ ਜਿਹਨਾਂ ਕੋਲ ਟਰੈਕਰ ਲੋਨਸ ਹੁੰਦੇ ਆ, ਦੇ ਸਫਰ ਐਟ ਦਿਸ ਟਾਈਮ। ਪਰ ਜਿਹੜੇ ਬੈਂਕਾਂ ਆ, ਦੇ ਮੇਕ ਮਨੀ, they make money out from the increased monthly revenue। ਜਿਹੜਾ ਇੰਟਰਸਟ ਕਰਕੇ ਉਹਨਾਂ ਦਾ ਰੈਵਨਿਊ ਇਨਕਰੀਜ਼ ਹੁੰਦਾ ਆ, ਕਿਉਂਕਿ ਬੈਂਕਾਂ ਦਾ ਜਿਹੜਾ ਇਨਕਮ ਦਾ ਜਰੀਆ ਸਾਰਿਆਂ ਨਾਲੋਂ ਵੱਡਾ ਇਹ ਹੁੰਦਾ ਇੰਟਰਸਟ ਰੇਟ। ਸੋ ਬੈਂਕਾਂ they going to enjoy this next 2 years, and we going to make money with the banks as well। So that's what I can say। ਸੋ ਉਹ ਤੋਂ ਇਲਾਵਾ ਇਸ ਵੀਕ ਕੋਈ ਇੱਕ ਨਵਾਂ IPO ਆ, I think immune ਥੈਰੇਪਿਊਟਿਕ ਸਮਥਿੰਗ ਏਦਾਂ ਕੁਛ ਕਰਕੇ ਆ, ਇਫ ਆਮ ਨਾਟ ਰੋਂਗ, ਉਹਨਾਂ ਦਾ ਟਿਕਰ ਹੈਗਾ ALPX। ALPX ਹੈ ਉਹਨਾਂ ਦਾ ਟਿਕਰ, ਉਹਨਾਂ 19 ਅਕਤੂਬਰ ਨੂੰ ਨਵਾਂ IPO ਹੋਣਾ। ਸੋ ਆਮ ਨੋਟ ਸ਼ੋਰ, ਆਮ ਨੋਟ ਬਿਗ ਫੈਨ ਆਫ ਇਟ, ਹੈਲਥ ਕੰਪਨੀਆਂ ਦਾ ਐਨੀਮੋਰ, because they had the quite bad reputation over the years in the past as well, ਕਿ ਉਹਨਾਂ ਦਾ ਸਟਾਕ ਕਈ ਵਾਰ ਪੰਪ ਹੋ ਜਾਂਦਾ ਆ, but then they suffer after। Also don't forget Paris Motor Show ਸਟਾਰਟ ਹੋ ਰਿਹਾ this week।
ਪੈਰਿਸ ਮੋਟਰ ਸ਼ੋ ਜਿੱਥੇ ਬਹੁਤ ਸਾਰੀਆਂ ਕੰਪਨੀਆਂ ਨੂੰ ਓਪਰਚੁਨਿਟੀਜ਼ ਮਿਲਦੀਆਂ ਆ ਆਪਣੀਆਂ ਕਾਰਾਂ, ਆਪਣੇ ਪ੍ਰੋਡਕਟਸ ਨੂੰ ਡਿਸਪਲੇ ਕਰਨ ਦੀਆਂ। ਨਵੇਂ ਪ੍ਰੋਡਕਟਸ ਆ ਰਹੇ ਫਿਊਚਰਿਸਟਿਕ ਪ੍ਰੋਡਕਟਸ ਜਿਹੜੇ ਆ ਰਹੇ ਹੁੰਦੇ ਆ ਜਾਂ ਜਿਹੜੀਆਂ ਕਰੰਟ ਮਾਡਲਸ ਆ ਜਿਹੜੇ ਨਵੇਂ ਲਾਂਚ ਕਰਨ ਜਾ ਰਹੇ ਆ। So it's very important to keep an eye on these all new Chinese EV companies and including Tesla, including Wall Motor, ਇੱਕ Wall Motor ਕੰਪਨੀ ਆ ਜਿਹੜੀ ਚਾਈਨਾ ਦੀ ਆ। ਉਹ ਤੋਂ ਇਲਾਵਾ BYD ਆ, Renault ਆ। let me see ਹੋਰ ਕਿਹੜੀਆਂ ਕਾਰ ਕੰਪਨੀ ਜਿਹੜੀਆਂ ਉੱਥੇ ਆ ਰਹੀਆਂ ਆ। Obviously Mercedes we know, Fisker, that's good to watch as well, so Fisker ਦਾ stock ਵੀ ਬਹੁਤ good ਆ watch ਕਰਨਾ। Obviously Neo, Xpeng, I think all of these companies will be there. All of these companies will be at Paris Motor Show. So ਜੇ ਮੇਰਾ ਟਾਈਮ ਲੱਗਾ, I might visit Paris Motor Show। ਮੈਂ ਦੇਖਦਾ ਹਾਂ ਕਿੱਦਾਂ plan ਹੁੰਦਾ ਹੈ if I get the tickets and stuff on time। ਤੇ but it will be good, it will be good to keep an eye on। ਤੇ ਫਿਰ ਦੇਖਦੇ ਹਾਂ ਕੀ ਹੁੰਦਾ ਆ। ਤੇ ਉਹ ਤੋਂ ਇਲਾਵਾ ਕੁਛ ਜਿਹੜੀਆਂ ਆਈ ਡੋਨਟ ਨੋ ਤੁਸੀਂ ਨੋਟਿਸ ਕੀਤਾ ਹੋਣਾ ਕਿ ਨਹੀਂ ਕੀਤਾ ਹੋਣਾ, ਹੁਣੇ ਹੀ ਜਿਹੜਾ ਜੈਰਮੀ ਹੰਟ ਆ, ਯੂਕੇ ਦਾ ਫਾਈਨੈਂਸ ਮਿਨਿਸਟਰ ਜਿਹੜਾ ਨਵਾਂ ਆ, ਐਜ਼ ਐਕਸਪੈਕਟਡ ਉਹਨੇ ਸਾਰਾ ਹੀ ਬਜਟ ਯੂ ਟਰਨ ਕਰ ਦਿੱਤਾ ਆ। ਸੋ ਉਹਨੇ ਕੀ ਉਹਦੇ ਯੂ ਟਰਨ ਕਰਨ ਦੇ ਨਾਲ ਜਿਹੜੀ ਪੌਂਡ ਆ, ਇਫ ਆਮ ਨਾਟ ਲੁਕਿੰਗ, ਲੈਟ ਮੀ ਜਸਟ ਲੁੱਕ ਐਟ ਦ ਪਾਉਂਡ quickly. So pound has shown strength from this morning। ਕਿਉਂਕਿ obviously ਜਿਹੜੀ ਜੈਰਮੀ ਹੰਟ ਨੇ ਯੂ ਟਰਨ ਕੀਤੀ ਆ, so as expected everything related to pound is going up। So wherever the pound pair is first is going up, so all the pound pairs are enjoying that news, so which is a good sign। But it's not going to stay for very long time, so don't take it for longer time, don't expect it to open a long term trades and stuff। I'm expecting pound to still bearish, and I'm expecting pound to still go near level to the dollar। The big reason of my this expectation is ਮੇਰਾ ਜਿਹੜੇ ਵੀ ਮੈਂ ਐਨਲਿਸਟ ਰਿਪੋਰਟਸ ਪੜ੍ਹਦਾ ਆ, ਦੂਜਾ ਜਿਹੜਾ ਆਪ ਦੀ ਮਾਰਕੀਟ ਦੀ ਨੌਲੇਜ ਆ, ਕਮਿੰਗ ਟਾਈਮ UK will have a political turmoil। ਪੋਲੀਟੀਕਲੀ ਜਿਹੜੀ UK ਦੇ ਵਿੱਚ ਕੋਈ ਵੀ ਸਟਰੋਂਗ ਲੀਡਰਸ਼ਿਪ ਨਹੀਂ ਹੈਗੀ, ਸੋ there will be a lot of policy changes, there will be a lot of opposite policy changes, because ਜਿਹੜਾ ਜੈਰਮੀ ਹੰਟ ਆ ਤੇ ਲਿਸਟਰਸ ਆ ਉਹ ਦੋਨੇ opposite ਆ in comparison to ਜੈਰਮੀ ਹੰਟ ਜਿਹੜਾ ਆ ਉਹ ਰਿਸ਼ੀ ਸੁਨਕ ਦੇ ਖੇਮੇ ਦਾ ਬੰਦਾ ਆ, ਤੇ ਲਿਸਟਰਸ ਜਿਹੜੀ ਅਗੇਂਸਟ ਰਿਸ਼ੀ ਸੁਨਕ ਦੇ ਸੀਗੀ ਉਹਦੀਆਂ policies ਦੇ against and everything। ਪਰ ਉਹ ਪ੍ਰਾਈਮ ਮਿਨਿਸਟਰ ਜ਼ਰੂਰ ਬਣ ਗਈ ਆ, ਪਰ she haven't got any prime ministerial powers actually at the moment। ਜਿਹੜੇ ਉਹਦੇ ਕੰਜ਼ਰਵੇਟਿਵ ਪਾਰਟੀ ਦੇ MPs ਆ, they publicly ask her to give a resignation, because ਉਹਨਾਂ ਕੋਲ ਆਹੀ 2 ਸਾਲ ਆ ਮੇਕ ਔਰ ਬ੍ਰੇਕ ਫॉर ਕੰਜ਼ਰਵੇਟਿਵ ਪਾਰਟੀ। ਜੇ ਉਹ ਕੋਈ ਵਧੀਆ ਪ੍ਰਾਈਮ ਮਿਨਿਸਟਰ ਲੈ ਆਉਂਦੇ ਆ ਟਾਈਮ ਦੇ ਨਾਲ, ਹੁਣ ਵੀ ਹੱਲੇ ਵੀ ਚੇਂਜ ਕਰਕੇ ਲੈ ਆਉਂਦੇ ਆ, I think they still got some chance to go into next voting in 2 years and make something better for the public, get better votes from the public। ਪਰ ਜੇ ਉਹ ਲਿਸਟਰਸ ਹੀ ਰਹਿ ਗਏ ਪ੍ਰਾਈਮ ਮਿਨਿਸਟਰ, and I don't even hope ਕਿ ਕੰਜ਼ਰਵੇਟਿਵ ਪਾਰਟੀ ਅਗਲੇ 20 ਸਾਲ ਤੱਕ ਵੀ ਕਦੀ ਪਾਵਰ 'ਚ ਆ ਸਕਦੀ ਆ ਇਸ ਤਰ੍ਹਾਂ ਦੀ ਲੀਡਰਸ਼ਿਪ ਦੇ ਨਾਲ ਸਪੈਸ਼ਲੀ। So it's very important for Conservative Party to, get together and build up a nice solid leader and present it to the public। ਵਧੀਆ policies, ਪਰ I think Boris Johnson ਤੋਂ ਬਾਅਦ I can't see any person can take solid decisions within the party। So that will be something watchful। ਤੇ ਉਹ ਤੋਂ ਇਲਾਵਾ ਇੱਕ ਬਹੁਤ ਵੱਡੀ ਜਿਹੜੀ ਨਿਊਜ਼ ਹੈ ਚਾਈਨਾ ਦੀ ਆਈ ਆ ਸਵੇਰੇ, ਉਹਨਾਂ ਦੀਆਂ GDP ਫਿਗਰਸ ਰਿਲੀਜ਼ ਹੋਣੀਆਂ ਸੀਗੀਆਂ, ਪਰ they did not release the GDP figure, so which is bit worrying news actually Chinese economy ਦੇ ਵੱਲੋਂ। ਕਿਉਂਕਿ ਜਿਹੜੀ ਵੀ ਕੰਟਰੀ ਆਪਣੀਆਂ GDP ਫਿਗਰ ਰਿਲੀਜ਼ ਨਹੀਂ ਕਰਦੀਆਂ, ਜਾਂ ਉਹਨਾਂ ਨੇ ਕੋਈ ਡੇਟ ਵੀ ਨਹੀਂ ਦਿੱਤੀ ਕਿ when they going to release them next। So that's something very very much watchful। ਉਹ ਤੇ ਨਿਗਾਹ ਰੱਖਣੀ ਪੈਣੀ ਹੈ ਕਿ ਕੀ ਹੋ ਰਿਹਾ ਚਾਈਨੀਜ਼ ਇਕਨੋਮੀ ਦੇ ਵਿੱਚ, ਈਵਨ ਦੋ ਜਿਹੜਾ ਉਹਦਾ ਪ੍ਰੈਜ਼ੀਡੈਂਟ ਆ ਜਿਨਪਿੰਗ, ਕੀ ਉਹਨੂੰ ਸਕਦੇ ਆ, ਜਿਨਪਿੰਗ ਸਮਥਿੰਗ ਇਦਾਂ ਕੁਛ ਆ ਉਹਦਾ ਨਾਮ। ਉਹ ਆਪਣੇ ਆਪ ਨੂੰ ਬਹੁਤ ਸੋਲਿਡ ਬਣਾ ਰਿਹਾ ਆ। ਉਹਨੇ ਜਿਹੜੀ ਪਾਰਟੀ ਕਾਨਫਰੰਸ ਹੋਈ ਸੀ ਵੀਕਐਂਡ ਦੇ ਉੱਤੇ, he spoke against America quite a lot, he spoke against Americans trying to restrict China getting the higher technology and all that sort of things। ਤੇ ਜਿਹੜੇ ਚਾਈਨੀਜ਼ ਪ੍ਰੋਡਕਟਸ ਦੇ ਉੱਤੇ ਬੈਨ ਨੇ ਲਾਇਆ। ਇੱਕ I don't know if ਤੁਹਾਨੂੰ ਪਤਾ ਹੋਣਾ ਕਿ ਲਾਸਟ ਵੀਕ ਵੀ ਅਮਰੀਕਾ ਵਾਲਿਆਂ ਨੇ ਇੱਕ DJI ਕੰਪਨੀ ਹੈ ਚਾਈਨਾ ਦੀ, ਜਿੱਤੇ ਬੈਨ ਲਾਇਆ। DJI ਜਿਹੜੀ ਆ ਕੁਆਇਟ ਐਡਵਾਂਸਡ ਡਰੋਨਸ ਬਣਾਉਂਦੀ ਆ, ਨਾਰਮਲ ਡਰੋਨਸ ਵੀ ਬਣਾਉਂਦੀ ਆ, ਤੇ ਕਾਫੀ ਕਮਰਸ਼ੀਅਲ ਪ੍ਰੋਡਕਟਸ ਵੀ ਬਣਾਉਂਦੀ ਆ। So they Americans are trying to
pinpoint few companies and banning them for certain different and certain reasons. So ਜਿਹੜਾ Chinese president ਸੀਗਾ, he was quite against it, and then he did obviously guide his party to that we're going to make a better China in coming 5-10 years. We're going to have a better built. ਪਰ ਹੱਲੇ ਵੀ ਜਿਹੜੀ ਸਾਰਿਆਂ ਨੂੰ ਵੱਡੀ ਜਿਹੜੀ ਪਾਲਿਸੀ ਸ਼ਿਫਟ ਦੇਖਣ ਨੂੰ ਐਕਸਪੈਕਟ ਕੀਤੀ ਜਾ ਰਹੀ ਸੀ ਚਾਈਨਾ ਵੱਲੋਂ ਇਹੀ ਸੀਗੀ ਕਿ China might get away from zero COVID policy, but he didn't announce that, and so Halebi they will stick to the zero COVID policy, so which is going to be a bit worrying for Chinese economy in coming months and year as well. So Oto Lava, let me see if I can. Oh, French news, I forgot. How can I forget that? France ਦੇ ਵਿੱਚ ਫਿਊਲ ਜਿਹੜਾ ਹੈ ਐਟ ਦਾ ਮੋਮੈਂਟ ਸਾਰਿਆਂ ਨਾਲੋਂ ਜ਼ਿਆਦਾ ਔਖਾ ਹੋ ਗਿਆ ਮਿਲਣਾ। ਆਈ ਥਿੰਕ ਅੱਧੇ ਨਾਲੋਂ ਜ਼ਿਆਦਾ ਇਫ ਆਮ ਨੋਟ ਰੋਂਗ ਹਾਫ ਨਾਲੋਂ ਜ਼ਿਆਦਾ ਜਿਹੜੇ ਪੈਟਰੋਲ ਸਟੇਸ਼ਨਸ ਆ ਉੱਥੇ ਆਲਰੇਡੀ ਉਹ ਫਿਊਲ ਤੋਂ ਰਨ ਆਊਟ ਹੋ ਗਏ ਆ। ਕਿਉਂਕਿ ਜਿਹੜੀ ਉੱਥੇ ਦੀ ਰਿਫਾਈਨਰੀ ਆ, ਉਹਨਾਂ ਨੇ ਵਰਕਰਸ ਨੇ ਸਟ੍ਰਾਈਕ ਕਰ ਦਿੱਤੀ ਸੀ ਬੈਟਰ ਪੇਜ਼ ਨੂੰ ਲੈ ਕੇ, ਜ਼ਿਆਦਾ ਖਰਚੇ ਵਧੇ ਆ ਲੋਕਾਂ ਦੇ ਜੇ ਵੋ। ਤੇ ਉਹ ਸਾਰੀਆਂ ਸਟ੍ਰਾਈਕਸ ਜਿਹੜੀਆਂ ਆਲ ਅਰਾਊਂਡ ਦ ਵਰਲਡ ਬਹੁਤ ਸਾਰੀਆਂ ਕੰਪਨੀਆਂ ਦੇ ਵਿੱਚ ਹੋ ਰਹੀਆਂ ਤੇ ਉਹੀ ਸੇਮ ਚੀਜ਼ ਫਰਾਂਸ ਦੇ ਵਿੱਚ ਵੀ ਹੋਈ ਸੀ। ਪਰ France is on standstill at the moment, and this fuel strike is going to impact France for the coming years of the time. Simple reason is ਕਿ ਲੋਕਾਂ ਕੋਲ ਫਿਊਲ ਹੈ ਨਹੀਂ, ਲੋਕੀ ਟਰੈਵਲ ਨਹੀਂ ਕਰ ਸਕਦੇ। ਜਿਹੜੀ ਰਿਫਾਈਨਰੀਜ਼ ਆ ਈਵਨ ਦੋ ਇੱਕ ਜਾਂ ਦੋ ਜਿਹੜੀਆਂ ਵੱਡੀਆਂ ਲੇਬਰ ਫਰਮ ਸੀਗੀਆਂ ਉਹਨਾਂ ਨੇ ਐਕਸੈਪਟ ਕਰ ਲਈ ਆ ਪੇ ਡੀਲ, ਪਰ ਜਿਹੜੀ ਇੱਕ ਲੈਫਟ ਵਿੰਗ ਪੇ ਯੂਨੀਅਨ ਆ, ਜਿਹੜੀ ਵਰਕਰਸ ਯੂਨੀਅਨ ਹੈ ਫਰਾਂਸ ਦੀ, ਉਹਨਾਂ ਨੇ ਉਹ ਡੀਲ ਰਿਜੈਕਟ ਕਰਤੀ ਆ। ਸੋ ਦੇ ਨੋ ਰਿਟਰਨਿੰਗ ਟੂ ਦ ਰਿਫਾਈਨਰੀ ਵਰਕ, ਸੋ ਉਹਦੇ ਕਰਕੇ ਰਿਫਾਈਨਰੀ ਹੱਲੇ ਵੀ ਨਹੀਂ ਔਨ ਹੋਈ ਹੈਗੀ। So which is very worrying for France in coming days and weeks as well. ਤੇ ਕਾਫੀ ਜ਼ਿਆਦਾ ਵੱਡੀ ਸਟਰਗਲ ਹੈ ਫਰਾਂਸ ਦੇ ਲੋਕਾਂ ਲਈ। even though I just told you guys there's a motor show in France, so I would like to see how France is going to handle that, because they're going to have a lot of international attention. They're going to have a lot of international visitors to Paris. ਤੇ ਉੱਤੋਂ ਇਹ ਜਿਹੜੀ strike ਆ is going to affect their reputations beyond the damage as well. So ਕਾਫੀ ਦੇਖਣਾ ਪੈਣਾ ਕਿ ਕੀ ਹੋ ਰਿਹਾ ਹੈ ਕੀ ਨਹੀਂ ਹੋ ਰਿਹਾ। So this is something ਉਸ ਤੋਂ ਇਲਾਵਾ I think house pricing data ਆਉਣਾ ਹੈ ਇੰਗਲੈਂਡ ਦਾ। So that this week, actually let me open the economy calendar. We can go through economics like calendar ਕੀ ਹੋਣਾ ਹੈ actually. We only go through the three-star events only is okay. So then at least we will get a better understanding ਜਿਹੜੇ main events ਹੋਣੇ ਆ ਇਸ week, this week. ਸੋ ਅੱਜ ਨਿਊਜ਼ੀਲੈਂਡ ਦਾ ਸੀਪੀਆਈ ਇੰਡੈਕਸ ਆਉਣਾ ਆ ਰਾਤ ਨੂੰ 11 ਵਜੇ। ਉਹ ਤੋਂ ਇਲਾਵਾ ਕੋਈ ਹੋਰ ਵੱਡਾ ਇਵੈਂਟ ਨਹੀਂ ਹੈਗਾ ਅੱਜ। ਕੱਲ ਨੂੰ ਆਸਟ੍ਰੇਲੀਆ ਦਾ ਆਰਬੀਆਈ ਮੀਟਿੰਗ ਮਿੰਟਸ ਆਉਣੇ, ਜਿਹੜੇ ਰਾਇਲ ਬੈਂਕ ਆਫ ਆਸਟ੍ਰੇਲੀਆ ਕੀ ਹੋ ਸਕਦੇ ਆ। ਚਾਈਨਾ ਦੀ ਜੀਡੀਪੀ ਫਿਗਰਸ ਹੁਣ ਕੱਲ ਨੂੰ ਸਕੈਡਿਊਲਡ ਆ 3 ਵਜੇ ਸਵੇਰ ਨੂੰ अर्ਲੀ ਮਾਰਨਿੰਗ। ਸੋ ਲੈਟਸ ਸੀ ਇਫ ਦੇ ਰਿਲੀਜ਼ ਟੁਮਾਰੋ অর ਨੋਟ। ਤੇ ਜਰਮਨੀ ਦਾ ਨਿਊ ਇਕਨੋਮਿਕ ਜਿਹੜਾ ZEW ਇਕਨੋਮਿਕ ਸੈਂਟੀਮੈਂਟ ਹੁੰਦਾ ਇੰਡੈਕਸ, ਪਾਰਡਨ ਮੀ, ਉਹਦੀਆਂ ਫਿਗਰਸ ਆਉਣੀਆਂ ਕੱਲ ਨੂੰ। ਸੋ ਵੈਡਨਸਡੇ ਇੰਗਲੈਂਡ ਦੀ ਸੀਪੀਆਈ ਫਿਗਰਸ ਆਉਣੀਆਂ ਤੇ ਯੂਰਪ ਦੀਆਂ ਫਿਗਰਸ ਸੀਪੀਆਈ ਫਿਗਰਸ ਆਉਣੀਆਂ, ਵਿਚ ਇਜ਼ ਰੀਅਲੀ ਬਿਗ ਡੇ। ਵੈਡਨਸਡੇ ਇਜ਼ ਗੋਇੰਗ ਟੂ ਬੀ ਬਿਗ ਡੇ ਫॉर ਟ੍ਰੇਡਿੰਗ ਫॉर ਯੂਰੋ ਐਂਡ ਜੀਬੀਪੀ। ਉਹ ਤੋਂ ਇਲਾਵਾ USD ਦੀਆਂ ਬਿਲਡਿੰਗ ਪਰਮਿਟਸ ਆਉਣੀਆਂ, ਸੋ ਇਟ ਵਿਲ ਸ਼ੋ देयर ਹਾਊ देयर ਮੈਨੂਫੈਕਚਰਿੰਗ ਗੋਇੰਗ ਟੁਵਰਡਸ ਲਾਈਕ ਬਿਲਡਿੰਗਸ ਐਂਡ ਆਲ that। ਕੋਰ ਸੀਪੀਆਈ ਕੈਨੇਡਾ ਦੀ ਆਉਣੀ ਆ ਤੇ ਕਰੂਡ ਆਇਲ ਇਨਵੈਂਟਰੀਜ਼ ਆਉਣੀਆਂ USD ਦੀਆਂ। ਸੋ ਜਿਹੜੀਆਂ ਕਰੂਡ ਆਇਲ ਇਨਵੈਂਟਰੀਜ਼ ਵੈਡਨਸਡੇ ਆਉਣੀਆਂ, ਦੇ ਕੈਨ ਮੂਵ ਹੈਵੀ ਹੈਵੀ ਪ੍ਰਾਈਸਿਸ ਇਨਟੂ ਦ ਫਿਊਲ। ਸੋ ਉਹਦੀਆਂ ਜਿਹੜੀਆਂ ਇਨਵੈਂਟਰੀਜ਼ ਆ ਉੱਤੇ ਡਿਪੈਂਡ ਕਰਦਾ ਕਿ ਜੇ ਬਹੁਤ ਜ਼ਿਆਦਾ ਡਾਊਨ ਹੈ ਇਨਵੈਂਟਰੀਜ਼, the prices can go very high, ਕਿਉਂਕਿ on the top of OPEC ਨੇ ਜਿਹੜੀਆਂ ਪ੍ਰੋਡਕਸ਼ਨ ਕੱਟ ਲਾਏ ਆ। ਤੇ ਜੇ ਇਨਵੈਂਟਰੀਆਂ ਵੀ ਡਾਊਨ ਹੋ ਗਈਆਂ ਅਮਰੀਕਾ ਦੀਆਂ, ਵਿਚ ਅਮਰੀਕਨਸ ਹੈਜ਼ ਬੀਨ ਰਿਲੀਜ਼ਿੰਗ ਇਨਵੈਂਟਰੀਜ਼ ਇਨਟੂ ਦ ਪਬਲਿਕ ਯੂਜ਼, ਸੋ ਉਹਦੇ ਕਰਕੇ ਹੋ ਸਕਦਾ ਕਿ ਪ੍ਰਾਈਜ਼ਾਂ ਫੇਰ ਦੁਬਾਰਾ ਪੁਸ਼ ਹੋਣ ਫਿਊਲ ਦੀਆਂ। ਸੋ ਵੈਡਨਸਡੇ ਟੂ ਮੇਕ ਅ ਨੋਟ ਇਨ ਅ ਡਾਇਰੀ, ਵੈਡਨਸਡੇ ਸੀਪੀਆਈ ਫਿਗਰਸ ਆਉਣੀਆਂ ਤੇ ਕਰੂਡ ਆਇਲ ਇਨਵੈਂਟਰੀਜ਼ ਆਉਣੀਆਂ ਆ। ਸੋ ਦੈਟਸ ਕਮ ਸਮਥਿੰਗ ਗੁੱਡ ਟੂ ਵਾਚ ਵੈਡਨਸਡੇ। ਥਰਸਡੇ ਆਸਟ੍ਰੇਲੀਆ ਦਾ ਇੰਪਲੋਇਮੈਂਟ ਚੇਂਜ ਆਉਣਾ ਆ ਤੇ ਯੂਰਪੀਅਨ ਦਾ ਉੱਥੇ ਲੀਡਰ ਸਮਿਟ ਆ ਥਰਸਡੇ, ਯੂਰਪੀਅਨ ਯੂਨੀਅਨ ਦੇ ਲੀਡਰਾਂ ਦਾ ਸਾਰਿਆਂ ਦਾ।
ਤੇ ਥਰਸਡੇ ਅਮਰੀਕਾ ਦੀਆਂ ਫਿਗਰਸ ਦੁਪਹਿਰ ਨੂੰ 1:30 ਵਜੇ ਜਿਹੜੀ ਆਉਣੀਆਂ ਇਜ਼ ਰੀਅਲੀ ਇੰਪੋਰਟੈਂਟ ਥਰਸਡੇ। ਜੋਬਲੈਸ ਕਲੇਮਸ ਆਉਣੇ ਆ, ਤੇ ਐਗਜ਼ਿਸਟਿੰਗ ਹੋਮ ਸੇਲਸ ਹੋਣੀਆਂ ਅਮਰੀਕਾ ਦੀਆਂ। ਸੋ ਦਿਸ ਵਿਲ ਟੈਲ ਅਸ ਕਿ ਜੋਬਲੈਸ ਕਲੇਮ ਵਧੇ ਆ ਜਾਂ ਨਹੀਂ, ਤੇ ਜਿਹੜੀਆਂ ਉਹਨਾਂ ਦੀਆਂ ਘਰਾਂ ਦੀਆਂ ਸੇਲਸ ਵਧੀਆਂ ਜਾਂ ਨਹੀਂ। ਸੋ ਦੈਟ ਵਿਲ ਸ਼ੋ ਕਮਿੰਗ ਮੰਥਸ ਈਅਰ ਕਿ ਅਮਰੀਕਨ ਇਕਨੋਮੀ ਜਿਹੜੀ ਆ ਉਹ ਕਿੱਦਾਂ ਇਫੈਕਟ ਕਰਦੀ ਆ ਰਿਸੈਸ਼ਨ ਦੇ ਵਿੱਚ, ਜਾਂ ਲੋਕੀ ਕਿੰਨੇ ਸਟਰਗਲ ਕਰ ਰਹੇ ਆ, ਕਿਉਂਕਿ ਜਿੰਨੇ ਵੀ ਜ਼ਿਆਦਾ ਲੋਕੀ ਜੋਬਲੈਸ ਕਲੇਮ ਕਰੂਗੇ ਮੀਨਸ ਅਮਰੀਕਨ ਇਕਨੋਮੀ ਹੈਜ਼ ਸਟਾਰਟ ਸ਼ਰੈਡਿੰਗ ਸਮ ਜੌਬਸ। ਉਹਦੇ ਨਾਲ ਹੋ ਸਕਦਾ ਕਿ ਡਾਲਰ ਵੀਕ ਹੋ ਜਾਵੇ ਜੇ ਜੋਬਲੈਸ ਕਲੇਮ ਵੱਧ ਜਾਣ। ਤੇ ਫਰਾਈਡੇ ਅਗੇਨ ਯੂਰਪੀਅਨ ਯੂਨੀਅਨ ਲੀਡਰ ਸਮਿਟ, ਆਈ ਥਿੰਕ ਦੈਟਸ ਗੋਇੰਗ ਟੁਵਰਡਸ ਵੀਕਐਂਡ ਐਸ ਵੈਲ। ਤੇ ਉਹ ਤੋਂ ਇਲਾਵਾ ਕੈਨੇਡਾ ਦੀਆਂ ਰਿਟੇਲ ਸੇਲਸ ਫਿਗਰਸ ਆਉਣੀਆਂ ਆ, ਤੇ ਇੰਗਲੈਂਡ ਦੀਆਂ ਰਿਟੇਲ ਸੇਲ ਫਿਗਰਸ ਆਉਣੀਆਂ ਫਰਾਈਡੇ। ਸੋ ਦੈਟਸ ਵਿਲ ਬੀ ਸਮਥਿੰਗ ਵਾਚਫੁਲ ਫॉर um for the Friday, for the pound and dollar really. Not dollar, pound and Canadian dollar. So these are the two. And Saturday again, ਉਹ normally ਕੋਈ economic event ਨਹੀਂ ਹੁੰਦਾ, ਪਰ ਜਿਹੜਾ ECB president ਲਗਾਡੇ ਆ, ਕਿਉਂਕਿ ਉਹਨਾਂ ਦਾ ਯੂਰਪੀਅਨ ਯੂਨੀਅਨ ਦਾ ਸਮਿਟ ਚੱਲ ਰਿਹਾ। So that's his final speech on Saturday. That will be watchful as well ਕਿ ਕਿੱਦਾਂ ਯੂਰਪੀਅਨ ਯੂਨੀਅਨ ਦੀ ਜਿਹੜੀ ਆਉਣ ਵਾਲੇ ਟਾਈਮ ਦੇ ਵਿੱਚ ਕਿੱਦਾਂ ਇਹਨਾਂ ਦੀ ਪਾਲਿਸੀ ਸ਼ੇਪ ਹੁੰਦੀ ਆ, what they're going to do, how they're going to deal with all the recession fears and all that. So need to keep an eye on it, guys. ਠੀਕ ਹੈ। ਸੋ ਅੱਜ ਆਪਾਂ ਮੈਂ ਸਿਰਫ ਕੁਐਸਚਨ ਉਹੀ ਲੈਣੇ ਆ ਰਿਲੇਟਡ ਟੂ ਟ੍ਰੇਡਿੰਗ। ਸੋ ਮੈਨੂੰ ਕਾਫੀ ਲੋਕੀ ਕਹਿੰਦੇ ਰਹਿੰਦੇ ਭਾਜੀ ਉਸ ਸਟਾਕ ਦੇ ਕੁਐਸਚਨ ਆਉਣ ਲੱਗ ਪੈਂਦੇ ਜਾਂ ਹੋਰ ਕੁਐਸਚਨ ਆਉਣ ਲੱਗ ਪੈਂਦੇ ਆ। ਸੋ ਇਫ ਸਮਬਡੀ ਵਾਂਟ ਟੂ ਆਸਕ ਮੀ ਕੁਐਸਚਨ ਐਨੀਥਿੰਗ ਜਸਟ ਅਬਾਊਟ ਟ੍ਰੇਡਿੰਗ ਓਨਲੀ, ਫੋਰੈਕਸ, ਕ੍ਰਿਪਟੋ, ਨਾਟ ਕ੍ਰਿਪਟੋ, ਫੋਰੈਕਸ ਐਂਡ, ਕਿਉਂਕਿ ਮੈਂ ਕ੍ਰਿਪਟੋ ਦੀ ਟ੍ਰੇਡਿੰਗ ਬਹੁਤ ਜ਼ਿਆਦਾ ਨਹੀਂ ਕਰਦਾ। Only do mainly Bitcoin, XRP, Ethereum, and just the main coins really. Um, नहीं जी, मैं यूके ਤੋਂ ਆ। ਸੋ ਹੁਣ ਜੇ ਕਿਸੇ ਨੇ ਕੁਐਸਚਨ ਪੁੱਛਣਾ ਚਾਹੁੰਦਾ, ਕੋਈ ਜਣਾ ਪੁੱਛ ਸਕਦਾ ਆ, ਬਿਕੋਜ਼ I'm gonna go off in few minutes time, ਤੇ ਮੈਨੂੰ ਦੱਸ ਦਿਓ। Otherwise we can arrange another session ਜਦੋਂ ਕਿਸੇ ਨੇ, if somebody want to ask me questions or anything। ਹਾਂਜੀ। Gold, I was expecting gold to be dropped this morning, ਪਰ ਮੈਂ ਸਵੇਰੇ ਟ੍ਰੇਡ ਖੋਲਿਆ ਸੀ ਯੂਐਸ ਇੰਡੈਕਸ ਦਾ ਸੈਲ, ਐਂਡ ਇਟਸ ਸ਼ੋਇੰਗ ਇਨ ਪ੍ਰੋਫਿਟ, ਸੋ ਦੈਟ ਮੀਨ ਗੋਲਡ ਇਜ਼ ਗੋਇੰਗ ਆਪੋਜ਼ਿਟ। ਸੋ ਹਲੇ ਗੋਲਡ ਦਾ ਜਿਹੜਾ ਪੈਂਡਿੰਗ ਅਸੀਂ ਲਾਇਆ ਹੋਇਆ ਸੈਲ ਸਟਾਪ 1653 ਦੇ ਉੱਤੇ, ਵੀ ਸਟਿਲ ਲੀਵਿੰਗ ਇਟ ਔਨ। I'm expecting gold to reverse from this section if it passes this section 1665 and stuff। ਜੇ ਇਹ ਤੋਂ ਉੱਪਰ ਚਲੇ ਜਾਂਦਾ ਹੈ then it will return from like around 1672। ਤੇ but I will update in a group later on if there's any change into the signal। Nasdaq, I bought it this morning. Let me tell you the current situation. Yeah, it's in profit. So ਮੈਂ ਸਵੇਰੇ ਬਾਏ ਕੀਤਾ ਸੀ 10,820 ਤੇ। ਸੋ ਹੁਣ ਦੀ ਜਿਹੜੀ ਪ੍ਰਾਈਸ ਹੈ 10,916 ਆ। ਤੇ so it's doing well. So I bought a Nasdaq. I bought USD 30, bought US 500, US 2000. The simple reason I bought all these indexes this morning, ਕਿਉਂਕਿ ਜਿਹੜਾ ਵੀਕਐਂਡ ਦਾ obviously ਜਿਹੜਾ ਕੁਆਇਟ ਪੀਰੀਅਡ ਹੁੰਦਾ ਹੈ, ਸੋ ਪੀਪਲ ਗੈਟ ਵੀ ਗੈਟ ਇਕੁਇਟੀ ਇਨ ਦ ਮਾਰਕੀਟ ਔਨ ਮੰਡੇਜ਼। ਸੋ ਵਿਚ ਵਨ ਯੂ ਨੋਰਮਲੀ ਕੈਨ ਟੇਕ ਟੈਂਪਰੇਰੀ ਐਡਵਾਂਟੇਜ। ਪਲੱਸ ਜਿਹੜਾ ਯੂਕੇ ਦੇ ਵਿੱਚ ਪ੍ਰੈਸ਼ਰ ਆ, ਵੀ ਵਾਸ ਐਕਸਪੈਕਟਿੰਗ ਕਿ ਯੂਕੇ ਗਵਰਨਮੈਂਟ ਵਿਲ ਟੇਕ ਆਲ ਦ ਪਾਲਿਸੀਜ਼ ਬੈਕ, ਜਿਹੜੀਆਂ ਟੈਕਸ ਕਟਿੰਗ ਐਂਡ ਆਲ ਦੈਟ। ਸੋ ਉਹਦੇ ਨਾਲ ਡਾਲਰ ਨੂੰ ਫਰਕ ਪੈਣਾ ਆ, ਕਿਉਂਕਿ ਜੇ ਪਾਉਂਡ ਸਟਰੋਂਗ ਹੁੰਦਾ ਆ ਇਟ ਵਿਲ ਅਫੈਕਟ ਦ ਡਾਲਰ। ਸੋ ਦਿਸ ਇਜ਼ ਵਾਟ ਐਗਜ਼ੈਕਟਲੀ ਹੈਪਨ, ਪਾਉਂਡ ਹੈਜ਼ ਬੀਨ ਬਿਟ ਸਟਰੋਂਗਰ ਦਿਸ ਮਾਰਨਿੰਗ। ਤੇ ਉਹਦੇ ਕਰਕੇ ਜਿਹੜਾ ਯੂਐਸਡੀ ਇੰਡੈਕਸ ਆ ਥੋੜਾ ਘਟਿਆ ਆ, ਤੇ ਗੋਲਡ ਦੀ ਪ੍ਰਾਈਸ ਵਧੀ ਆ। ਅੱਜ ਮੇਨਲੀ ਵੀ ਟਾਰਗੇਟਿੰਗ ਕੀ ਸਾਡੇ ਆ ਜਿਹੜੀ ਉਹਦੀ, ਓ ਗॉड, ਬੈਂਕ ਆਫ ਅਮਰੀਕਾ, ਉਹਨਾਂ ਦੀ ਅਰਨਿੰਗਸ ਆਈ ਥਿੰਕ ਆ ਗਈਆਂ ਆ ਅਰਨਿੰਗਸ, ਮੈਂ ਦੇਖੀਆਂ ਨਹੀਂ ਹਲੇ, ਸੌਰੀ ਮੈਂ ਆਨਲਾਈਨ ਬੈਠਾ ਇੱਥੇ। ਸੋ ਦੈਟਸ ਸਮਥਿੰਗ ਆਮ ਗੋਣਾ ਟਾਰਗੇਟ ਫॉर ਯੂ ਨੋ। Inflation high, okay, inflation is, it becomes a different affair now. Before, what used to happen is, I did address this before as well, ਮੈਂ ਪਹਿਲਾਂ ਵੀ address ਕਰ ਚੁੱਕਾ ਕਿ ਇਨਫਲੇਸ਼ਨ ਜਿਹੜੀ ਆ ਪਹਿਲਾਂ ਹੁੰਦਾ ਸੀਗਾ ਕਿ ਡਿਮਾਂਡ ਤੇ ਸਪਲਾਈ ਦੇ ਉੱਤੇ ਇਸ਼ੂ ਹੁੰਦਾ ਸੀ।
ਉਹਦੇ ਨਾਲ ਕੀ ਹੁੰਦਾ ਸੀਗਾ ਕਿ ਇੰਟਰਸਟ ਰੇਟ ਵਧਾ ਦਿਓ, ਲੋਕੀ ਪੈਸਾ ਬੈਂਕਾਂ 'ਚ ਜਮ੍ਹਾਂ ਕਰਨ ਲੱਗ ਪੈਂਦੇ ਸੀ, ਉਹਨਾਂ ਨੂੰ ਇੰਟਰਸਟ ਮਿਲਦਾ ਸੀ, ਸੋ ਉਹ ਚੀਜ਼ਾਂ ਬਾਏ ਕਰਨੀਆਂ ਘੱਟ ਜਾਂਦੀਆਂ ਸੀਗੀਆਂ, ਤੇ ਉਹਦੇ ਨਾਲ ਜਿਹੜੀ ਕੰਪਨੀਆਂ ਦੀ ਪ੍ਰੋਡਿਊਸ ਕਰਦੀਆਂ ਸੀਗੀਆਂ, ਉਹਨਾਂ ਦੀ ਡਿਮਾਂਡ ਜਦੋਂ ਘੱਟਦੀ ਸੀ, ਤੇ ਉਹ ਆਪਣੀ ਪ੍ਰਾਈਜ਼ਾਂ ਨੂੰ ਡਰੋਪ ਕਰ ਦਿੰਦੇ ਸੀ ਤਾਂ ਕਿ ਉਹ ਪ੍ਰਾਈਜ਼ਾਂ ਜਿਹੜਾ ਉਹਨਾਂ ਦਾ ਸਮਾਨ ਵਿਕਦਾ ਰਵੇ। ਪਰ ਨਾਓ ਜਿਹੜੀਆਂ ਹੁਣ ਕੰਪਨੀਆਂ ਆ, ਉਹ ਬਹੁਤ ਸਿਆਣੀਆਂ ਹੋ ਗਈਆਂ ਬਿਕੋਜ਼ ਕੰਪਨੀਜ਼ ਨੋ ਦ ਬੈਨੀਫਿਟ ਆਫ ਹੈਵਿੰਗ ਅ ਹਾਇਰ ਪ੍ਰੋਡਕਟ ਮਾਰਜਨ। ਜਿਹੜਾ ਹਾਇਰ ਪ੍ਰੋਡਕਟ ਮਾਰਜਨ ਆ, ਉਹੀ ਉਹ ਗਰੀਡ ਆ ਕੰਪਨੀਆਂ ਦੀ ਦੈਟ ਡਰਾਈਵਿੰਗ ਦ ਇਨਫਲੇਸ਼ਨ, ਦੈਟ ਇਨਕਲੂਡਿੰਗ ਦ ਫਿਊਲ, ਗੈਸ ਐਂਡ ਆਲ ਅਦਰ ਪ੍ਰਾਈਸਿਸ ਐਜ਼ ਵੈਲ ਸੇਮ ਟਾਈਮ। ਠੀਕ ਆ? ਤੇ ਉਹ ਕੀ ਹੋ ਰਿਹਾ ਕਿ ਹੁਣ when governments are all around the world increasing the interest rates, so other companies are stopping the recruitments. So ਉਹ ਪਹਿਲਾਂ ਤੋਂ ਹੀ ਅੱਗੇ ਨਹੀਂ ਸੀ ਇਦਾਂ ਹੁੰਦਾ ਅੱਗੇ they start doing stopping recruitments or start sacking staff when there is a recession actually, ਪਰ ਹੁਣ recession ਆਉਣ ਤੋਂ ਪਹਿਲਾਂ ਹੀ ਇਹ ਕੰਪਨੀਆਂ ਨੇ hiring stop ਕਰ ਦਿੱਤੀ ਆ, and they're trying to empty some of their staff from some departments, getting rid of them, cutting their overheads. So they're trying to be competing against the government's interest rate decisions. ਸੋ ਉਹਦੇ ਨਾਲ ਕੀ ਹੁੰਦਾ ਆ ਕਿ ਜਦੋਂ ਕੰਪਨੀਆਂ ਸਟਾਫ ਆਪਣੇ ਹੈਡਸ ਕੱਟ ਲੈਂਦੀਆਂ ਆ, ਡੈਫੀਨਿਟਲੀ ਦੇयर ਇਜ਼ ਅ ਡ੍ਰੌਪ ਇਨ ਪ੍ਰੋਡਕਸ਼ਨ ਐਸ ਵੈਲ। ਸੋ ਜਦੋਂ ਪ੍ਰੋਡਕਸ਼ਨ ਡ੍ਰੌਪ ਹੁੰਦੀ ਆ, ਤੇ ਉਹ ਜਿਹੜੀ ਮਾਰਕੀਟ ਦੇ ਵਿੱਚ ਡਿਮਾਂਡ ਡ੍ਰੌਪ ਹੁੰਦੀ ਆ ਤੇ ਪ੍ਰੋਡਕਸ਼ਨ ਡ੍ਰੌਪ ਹੁੰਦੀ ਆ, ਉਹਦੇ ਨਾਲ ਕੀ ਹੁੰਦਾ ਕਿ ਦੇ ਸਟੇ ਐਟ ਸੇਮ ਲੈਵਲ। ਸੋ ਉਹਦੇ ਨਾਲ ਕੰਪਨੀਆਂ ਨੂੰ ਅ, ਅਮ, ਅ, ਅਮ, ਪ੍ਰੋਡਕਟਸ ਦੀ ਪ੍ਰਾਈਸ ਘਟਾਉਣ ਦੀ ਲੋੜ ਨਹੀਂ ਪੈਂਦੀ। ਸੋ ਦਿਸ ਰਿਸੈਸ਼ਨ ਜਿਹੜਾ ਹੁਣ ਆਪਾਂ ਦੇਖ ਰਹੇ ਹਾਂ ਨਾ, this will never go anywhere even for 1 year or 2 years or 3 years down the line. We will see very high line of recession, high amount of recession, simply because of the greed of companies margins. ਕਿਉਂਕਿ ਕੰਪਨੀਆਂ ਦੇ ਉੱਤੇ ਕੋਈ ਗਵਰਨਮੈਂਟ ਦਾ ਕੰਟਰੋਲ ਨਹੀਂ ਹੈਗਾ ਕਿ ਉਹ they can't sack unfairly, they can't get rid of staff and all that, they can do whatever they want nowadays. ਸੋ ਉਹਦੇ ਨਾਲ ਕੀ ਹੁੰਦਾ ਆ, ਉਹ ਰਿਸੈਸ਼ਨ ਦੇ ਬਹਾਨੇ ਦੇ ਨਾਲ ਉਹ ਪਹਿਲਾਂ ਤੋਂ ਹੀ ਸਟਾਫ ਨੂੰ ਸੈਕ ਕਰਨ ਲੱਗ ਪੈਂਦੇ ਆ। ਹਾਂਜੀ, natural gas has been dropping. The simple reason for natural gas to drop is ਜਿਹੜਾ ਇਹਨਾਂ ਦਾ ਨਵਾਂ ਸਟੈਂਡਰਡ ਚੇਂਜ ਹੋਇਆ ਯੂਰਪ ਦਾ। Let me explain this one little bit. I did made a note over it actually today. ਬਿਕੋਜ਼ ਉਹ ਇਹਨਾਂ ਨੇ ਨਵੇਂ ਤਰੀਕੇ ਦੇ ਨਾਲ ਹੁਣ ਗੈਸ ਦੀਆਂ ਪ੍ਰਾਈਜ਼ਾਂ ਤੇ ਉਹਦੀ ਜਿਹੜੀਆਂ ਮੈਜਰਿੰਗ ਸਟਾਰਟ ਕੀਤੀ ਆ। Yeah, energy. Okay. So what they're going to do is, so I'm going to read ਜਿਹੜਾ ਉਹਨਾਂ ਦੀ ਸਟੇਟਮੈਂਟ ਪ੍ਰੈਸ ਰਿਲੀਜ਼ ਲਾਂਚ ਕੀਤੀ ਆ। The European Union's executive arm plan to propose a mechanism to curb price volatility on the bloc's biggest gas marketplace. So basically ਕਿਉਂਕਿ ਗੈਸ ਦੀ ਮਾਰਕੀਟਪਲੇਸ ਜਿਹੜੀ ਬਹੁਤ ਜ਼ਿਆਦਾ ਵੋਲਟਿਲਿਟੀ ਸੀਗੀ, ਸੋ ਉਹਨਾਂ ਨੇ ਹੁਣ ਉਹਦਾ ਪ੍ਰਪੋਜ਼ ਕੀਤਾ ਇੱਕ ਮੈਕੈਨਿਜ਼ਮ, ਤੇ ਉਹ ਹੈਗਾ ਆ ਕਿ ਬੇਸਿਕਲੀ ਉਸ ਮੈਕੈਨਿਜ਼ਮ ਦੇ ਨਾਲ ਦੇ ਪ੍ਰੀਵੈਂਟ ਐਕਸਟ੍ਰੀਮ ਪ੍ਰਾਈਸ ਸਪਾਈਕਸ ਐਂਡ ਡੈਰੀਵੇਟਿਵਸ ਟ੍ਰੇਡਿੰਗ ਟੂ ਇਨ ਦ ਰੀਜਨਲ એનર્ਜੀ ਕ੍ਰਾਈਸਿਸ। ਤੇ ਉਹਦੇ ਨਾਲ ਓਬਵੀਅਸਲੀ ਜਿਹੜਾ ਵੀ ਇਹਨਾਂ ਨੇ ਪਲਾਨ ਬਣਾਇਆ, ਉਹਦੇ ਨਾਲ ਜਿਹੜੀਆਂ ਸਪਾਈਕਸ ਹੁੰਦੀਆਂ ਆ ਗੈਸ ਦੀਆਂ ਪ੍ਰਾਈਜ਼ਾਂ ਇੱਕਦਮ ਹੀ ਵੱਧਦੀਆਂ, ਇੱਕਦਮ ਹੀ ਘਟਦੀਆਂ ਆ, ਉਹਦੇ ਤੇ ਕੰਟਰੋਲ ਹੋਏਗਾ। ਦੂਸਰਾ so the temporary mechanism designed by the European Commission would impose a dynamic price limit for transactions on the Dutch title transfer facility. So ਜਿਹੜਾ Dutch title ਇਹ ਮੇਨ ਇੰਡੈਕਸ ਹੈ, ਜਿਹੜਾ ਬੈਂਚਮਾਰਕ ਇੰਡੈਕਸ ਹੁੰਦਾ ਆ ਗੈਸ, ਸਾਰੀਆਂ ਤਰ੍ਹਾਂ ਦੀ ਗੈਸ ਨੂੰ ਇਹ ਟ੍ਰੇਡ ਕਰਦਾ ਆ। ਸੋ ਉਹਨਾਂ ਨੇ ਉਹਦੇ ਉੱਤੇ ਜਿਹੜਾ ਆ ਇੱਕ ਤਰ੍ਹਾਂ ਨਾਲ ਹੈ ਨਾ ਪ੍ਰਾਈਸ ਲਿਮਿਟ ਲਾ ਦਿੱਤੀ ਆ। ਸੋ ਨਾਓ nobody can push the prices too high without any certain reason, any specific reasons. ਸੋ ਇਸ ਕਰਕੇ ਪ੍ਰਾਈਸ ਡ੍ਰੌਪ ਹੋ ਰਹੀ ਆ। ਵੱਡਾ ਰੀਜ਼ਨ ਸਾਰਿਆਂ ਨੂੰ ਇਹੀ ਆ ਕਿ ਇੱਕ ਤਾਂ ਗੈਸ ਦੀ ਡਿਮਾਂਡ ਬਹੁਤ ਘੱਟ ਆ ਹੁਣ। ਠੀਕ ਹੈ। ਦੂਜਾ ਗੈਸ ਦੀ ਡਿਮਾਂਡ ਓਬਵੀਅਸਲੀ ਵੀ ਬੀਨ ਥਰੂ ਦ ਸਮਰ ਸੀਜ਼ਨ ਐਂਡ ਐਵਰੀਥਿੰਗ, ਤੇ ਉਸਦੇ ਨਾਲ ਗੈਸ ਦੀ ਜਿਹੜੀ ਡਿਮਾਂਡ ਘੱਟ ਆ। ਦੂਜਾ ਜਿਹੜਾ ਯੂਰਪ ਆ, ਉਹ ਦਿਸ ਟਾਈਮ ਦੇ ਮੋਰ ਪ੍ਰੀਪੇਅਰਡ ਵਿਦ ਦ ਸਟੋਰੇਜ, ਗੈਸ ਸਟੋਰੇਜ ਫॉर ਦ ਕਮਿੰਗ ਵਿੰਟਰ ਐਜ਼ ਵੈਲ। ਤੇ ਤੀਜਾ ਉਹਨਾਂ ਦਾ ਜਿਹੜਾ ਗੈਸ ਦਾ ਕੰਟਰੋਲ ਆ, ਯੂਰਪ ਦੇ ਵਿੱਚ ਗੈਸ ਦੀ ਖਪਤ ਬਹੁਤ ਜ਼ਿਆਦਾ ਡ੍ਰੌਪ ਹੋ ਗਈ ਆ। ਸਿੰਪਲ ਰੀਜ਼ਨ ਇਸ ਜਿਹੜੇ ਰਸ਼ੀਆ ਨੇ ਬਾਰ ਲਾਏ ਸੀਗੇ ਇਹਨਾਂ ਦੇ ਉੱਤੇ ਗੈਸ ਸਪਲਾਈ ਘੱਟ ਕਰਨ ਲਈ, ਉਹਨਾਂ ਨੇ ਯੂਰਪ ਨੇ ਰਾਸ਼ਨਿੰਗ ਸ਼ੁਰੂ ਕਰ ਦਿੱਤੀ ਸੀ ਗੈਸ ਦੀ ਕੰਪਨੀਆਂ ਨੂੰ।
ਸਾਰੀਆਂ ਹੀ ਇੰਡਸਟਰੀਜ਼ ਉਹਨਾਂ ਨੇ ਹਿਦਾਇਤ ਦੇ ਦਿੱਤੀ ਸੀਗੀ ਕਿ ਯੂ ਨੋਟ ਗੋਇੰਗ ਟੂ ਵੇਸਟ ਗੈਸ ਐਨੀਮੋਰ। ਸੋ ਬਹੁਤ ਸਾਰੀਆਂ ਕੰਪਨੀਆਂ ਨੇ ਨਵੇਂ ਤਰੀਕੇ ਨਾਲ ਗੈਸ ਦੀ ਜਿਹੜੀ ਕੰਜ਼ੰਪਸ਼ਨ ਸੀ ਬਹੁਤ ਘਟਾਈ ਆ। ਸੋ ਆਈ ਥਿੰਕ ਦੈਟਸ ਗੋਇੰਗ ਟੂ ਬੀ ਦ ਬਿਗੇਸਟ ਫੇਅਰ ਇਨ ਦ ਮਾਰਕੀਟ, ਸੋ ਵਿਚ ਇਜ਼ ਕਾਜ਼ਿੰਗ ਦ ਬਿਗ change in today's price change as well, price drop as well. ਤੇ ਇਹ obviously it's going towards it was $6 target ਜਦੋਂ ਮੈਂ ਲਾਸਟ ਵੀਕ ਦੱਸਿਆ ਸੀਗਾ, it's gonna go towards $6. It's already 5.99 now, so it has already touched $6. It can still go lower or it can go around this zone for a while now. Oil, Wednesday, you need to keep an eye on American fuel inventories. ਤੇ ਉਦਣ ਜ਼ਿਆਦਾ oil ਦੀ ਪ੍ਰਾਈਸ ਬਾਰੇ ਪਤਾ ਲੱਗੇਗਾ ਕਿ ਉੱਪਰ ਜਾਂਦੀ ਜਾਂ ਥੱਲੇ ਆਉਂਦੀ ਆ। ਸਤਿ ਸ਼੍ਰੀ ਅਕਾਲ ਜੀ। ਹਾਂਜੀ, Karan, obviously, market has been struggling with the inflation and recession fears. Normally this kind of time period lasts a year and 2 years. So that's something we still keep make money. We make money in small zones, small timings rather than looking for the long terms. ਹਾਂਜੀ, all around the Europe as well. ਯੂਕੇ ਦੇ ਵਿੱਚ ਤਾਂ ਹੀ ਸਿਰਫ ਇਲੈਕਟ੍ਰਿਸਿਟੀ ਦਾ ਮੇਨ ਡਰ ਆ ਕਿਉਂਕਿ ਗੈਸ ਦੀ ਤੇ ਇਹਨਾਂ ਨੂੰ ਕੋਈ ਬਹੁਤ ਵੱਡੀ ਡਰ ਨਹੀਂ ਹੈਗਾ। ਬਟ ਇਲੈਕਟ੍ਰਿਸਿਟੀ ਦਾ ਮੇਨ ਡਰ ਆ ਇਹਨਾਂ ਨੂੰ, ਇਟ ਕੈਨ ਡੂ ਬਲੈਕਆਊਟ, ਪਰ ਆਈ ਡੋਂਟ ਥਿੰਕ ਸੋ। ਦੇ ਜਸਟ ਸਕੇਅਰਿੰਗ ਇਟ, ਦੇ ਜਸਟ ਵਾਂਟ ਟੂ ਮੇਕ ਸ਼ੋਰ ਦੇ ਸੇਫ for coming to winter. Thank you, Radawa ji. Okay, guys. So I'm gonna go offline now. So have a lovely day and enjoy the market and keep an eye on all the earnings as well this week. So we make good money. Um, I'll speak to you guys as soon as I can come online soon. Thank you. Bye.